اے میرے مالک جب تیرا نام لیا تو پہلے پڑھا بسم اللہ صفائے قرآن میں ابل میں لکھا بسم اللہ اور سرکار دربار نو سلام فقیر ہستیوں نو سجدہ سلام اور سغیر سنگت نو سلام کر دیا ذرا غور ہوئے تم جو ہر آن نئی شان دکھاتا ہے पत्ता पत्ता तेरी कुदरत का पता देता है ओए डाली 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 तेरी तकलीफ के गुण गाती है पत्ता पत्ता तेरी कुदरत का पता देता है मेरे कारी जमाने का कारसा खबर हर एक की ऐबे नियाज ले लेते हो तुम बलों से पहले बुरों को नवाज लेते हो सैगल जनाब सब दी खबर मालक मेरा गला खिंचदा हुआ انسانوں انسان کا دی نہیں کہہ سکتا تو چنگا جا مارا ہلکا جا ہرمونیم کھول دو اللہ ہی جانتا ہے کون چنگا دے کون مارا تھوڑا ہرمونیم کھول دو ہلکا جا اور میرے گلہ کھچے دعوت تھوڑا دیان رکھے جو رہے خبر ہر ایک کی اے بے نیاز لے لیتے ہو تم بلو میرا دل نہیں
ya khuda jo teri rahe mat ka mun kare wo mera dil nahi ya khuda jo teri rehmat ka munkar ho wo mera dil nahi aur maangna jisko na aaye wo koi saail nahi aur maangna jisko na aaye wo koi saail nahi hai karam par par karam mere gunahon ki taraf na ja rehm ke qabil hoon main insaaf ke qabil nahi rehm ke qabil hoon main insaaf रहम के काबिल हूं मैं इंसाफ के काबिल नहीं या मोहम्मद तेरा दर छोड़ के किधर जाए गरीब छोड़ के किधर जा ए गरीब या मोहम्मद तेरा दर छोड़ किधर जाए गरीब बादशाही से तो बेहतर है आका गदाई तेरी बादशाही से तो बेहतर है आका गदाई तेरी रोजे महशर के ताई खुदा मुझसे पूछेगा और जब वो मुझसे पूछेगा तो मैं दूंगा दोहाई जब वो मुझसे और जब वो मुझसे पूछेगा तो मैं दूंगा दोहाई तेरी ओ दोहाई केड़ी दिती उनका मंगता हूं उनका मंगता हूं मंगता हूँ जो मंगता नहीं हारे दे दे
मेरे हरिया
पोशी, कैसे करते हैं वो पर्दा पोशी, मेरे जुर्मों को, मेरे जुर्मों को, मेरे जुर्मों को, मेरे जुर्मों को, ये तमाशा नहीं हो हजरत मुहम्मद मुस्तफा नूं दरूद सलाम भेजना। साडा सारिआं दा फर्ज बनता है क्योंकि जब तक उहदा नां महफल दे विच शरीक ना होवे, हर किसी भी काम दे विच शरीक नहीं होवे, उह काम सपूर्ण नहीं होंदे। अल्लाह तां हुण मैं जिहदे वेड़े वड़ीए कहिंदे उहदी खैर मनाईए। Sayonara, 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 say
Oh, my God.
ਸਵਾਮ ਉਦਾਰ ਨਾਲ ਜਾਰੀਆਂ ਲਾਈਆਂ ਨੇ ਜਾਰੀ ਆ ਮੇਰੀ ਲਾਗੀ ਅੱਜ ਦੀ ਨਹੀਂ ਲੱਗੀ ਅੱਜ ਤੋਂ ਲੱਗੀ ਆ ਤੇ ਤੁਰ ਤੋਂ ਲੱਗੀ ਸੀ ਜਾਰੀ ਇੱਥੇ ਆ ਕੇ ਤੇਰੀ ਸਾਜ ਜ਼ਾਹਰ ਕੀਤਾ ਮੁਸ਼ਕਿਲ ਕੀ ਕਹਿ ਰਿਹਾ ਮੇਰੇ ਮੁਰਸ਼ਦ ਮੈਂ ਜੰਨਤ ਨਹੀਂ ਮੰਗਦਾ
सुनाइया ने शानदार नजारियां लाइया ने लोकी ताकी टाला देने हैं जिथे सजना दूर रखते हैं देना है उनको ना
ਰੱਖਣਾ ਸਰਦਾਰ ਹਜੂਰ ਦਾ ਐਲਾਨ ਸਰਦਾਰ ਹਜ਼ੂਰ ਦਾ ਏ ਅਲੀ ਪਾਕ ਕੁਰਾਨ ਤੋਂ ਵੱਖ ਨਹੀਂ ਅਲੀ ਇਮਾਮ ਏ ਮਨਸ ਤੋਂ ਮਨਮ ਗੁਲਾਮ ਏ ਅਲੀ ਹਜ਼ਾਰ ਜਾਨੇ ਗਿਰਾਮੀ ਫਿਦਾ ਪੇ ਨਾਮ ਏ ਅਲੀ ਹਜ਼ਾਰ ਸੁਣਕਰ ਅਬੀ ਕੈਬਰ ਕਾਂਪ ਜਾਤਾ ਹੈ ਅਲੀ ਕਾ ਨਾਮ ਅਲੀ ਕਾ ਨਾਮ ਸੁਣਕਰ ਅਬੀ ਕੈਬਰ ਕਾਂਪ ਜਾਤਾ ਹੈ ਕੋਈ ਰੰਗ ਸਾਵਾ ਕੋਈ ਰੰਗ ਪੀ ਕਰਦਾ ਪਰ ਬੁੱਲੇ ਸ਼ਾਹ ਰੰਗ ਮੁਰਸ਼ਦ ਵਾਲਾ ਚਾਰੋ ਕਿਸੇ ਕਿਸੇ ਨੂੰ ਚੜਦਾ ਤੇ ਆਖਾਂ ਕੀ ਆਖਾਂ ਇਹ ਬੜਾ ਲਜਪਾਲੇ ਅਲੀ ਓ ਬੜਾ ਲਜਪਾਲੇ ਅਲੀ
ਸੇਜ ਰਸੂਲ ਤੇ ਸਮ ਕੇ ਦੱਸ ਅਲੀ ਬਾਂਗ ਪਹਾੜ ਮੁਸੀਬਤਾਂ ਦੇ ਤੂੰ ਆਪਣੇ ਸੀਨੇ ਤੇ ਥੰਮ ਕੇ ਦੱਸ ਅਲੀ ਜੰਮਿਆ ਕਾਬੇ ਦੇ ਸੈਂਟਰ ਵਿੱਚ ਅਲੀ ਜੰਮਿਆ ਕਾਬੇ ਦੇ ਸੈਂਟਰ ਵਿੱਚ ਅਲੀ ਜੰਮਿਆ ਕਾਬੇ ਦੇ ਸੈਂਟਰ ਵਿੱਚ ਤੂੰ ਕੱਚੀ ਮਸੀਤ ਚ ਜੰਮ ਕੇ ਦੱਸ ਹੋੜਾ ਲਜੀ ਪਾਣੇ ਅਲੀ ਉਹਦੇ ਹੱਥਾਂ ਉੱਤੇ ਫਤਿਹ ਲਿਖੀ ਹੋਈ ਸੀ ਖੂਨ ਆਸ਼ਮ ਤੇ ਸ਼ੇਰੇ ਜਲੀ ਹੋ ਸੀ ਸ਼ਰੀਕ ਦੇ ਬਣ ਕੇ ਸ਼ਰੀਕ ਬੈਠੇ ਪੰਡ ਕੁਫਰ ਦੀ ਇਹੋ ਰਚਾਈ ਹੋਈ ਸੀ ਰੱਬ ਕਰੋ ਸ਼ਰੀਕ ਨਾ ਕੱਢ ਸਕਿਆ ਹੁਸੈਨ ਤੇ ਗਾਜੀ ਜੇ ਹਸਨ ਹੁਸੈਨ ਤੇ ਗਾਜੀ ਜੇ ਹਸ
बड़ा लजपाल अली। एक सरकार छोटी जी गल मैंने चेते आई, हजरत सलमान फारसी आप हजूर हजरत अली नाल इन्ना इश्क किया, इन्ना इश्क किया, उहदे इश्क दे विच सारी जवानी जड़ी सी वह गाल दी बुढ़ापे दे विच आ गए। हर सलमान फारसी ने मौला दे अगे अर्ज की है, मेरे मौला हुण मैनू मौत दे दो, मैं इत्थों तुरिया भी नहीं जांदा। खुदा ने कहा कि हजरत सलमान फारसी ठीक है जी माड़ा जी यह बोला कह के समाप्त कर देने। हजरत सलमान फारसी ने जदों भी तू कब्रस्तान के नेड़ों की गुजरी सलाम कह के गुजरी, जिस दिन उस कबर के पिछों वालेकुम सलाम आशके रसूल की आवाज आएगी, समझ लेना तेरी मौत का आखिरी दिन होगा। हर सलमान फारसी ने की करना, जो कब्रस्तान के नेड़े दी गुजरना सलाम कह के गुजरना। एक दिन ऐसा आया कि उस कबर के पिछों वालेकुम सलाम आशके रसूल की आवाज आ गई। उस आशक ने की किया, घर चल गया, जाके नवे कपड़े पा के केस खुले छड़ के हाथों ते मेहंदी ला के पलंग ते बह गए कि अज मौत ने आना। इन्ने के दिनों बाजी बीत गई, हजरत सलमान फारसी इस जहां तो परदा कर गए। दुनिया का दस्तूर है जदों इस जहान तो असी जाना है सवाल जवाब आते मुनकर नकीर। जदों हर सलमान फारसी ने इतों लिए जा रहे सी तो उत्थे ये नहीं पूछा जाना भी किन्ना बैंक बैलेंस सी, किन्नियां जायदादां बनाईयां ते किन्ने किन्ने बंदे अपने मगर लाया, ये नहीं पूछा जाना। उत्थे पूछा ये जाना कि दस तेरा पीर कौन है, किन्ने किन्ने भुख्यां नूं रजाया, उत्थे ये पूछा जाना। हर सलमान फारसी नाल मुनकर नकीर सवाल करदे ने, किहड़े करदे ने, दस्तूर ता बेशक पेश करो, बेखबर नहीं सलमान आया, बेखबर नहीं सलमान आया, बेखबर नहीं सलमान आया, बेखबर नहीं सलमान आया, बेवारस नहीं मैनू झिड़को ना, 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 मैनू आप अली दफनान आया, बड़ा लजपाल अली। इन्ने के चिर नूं मुनकर नकीर सवाल जवाब कर रहे सी, सवाल जवाब करते करते हजरत सलमान फारसी की दाढ़ी ते नजर पै गई। उन्होंने हजूर की दाढ़ी बहुत लंबी सी, कहिंदे भी सवाल जवाब दे तो बाद च पुछांगे, पहला यह दस कि तेरी दाढ़ी का राज की है। कहिंदा यह दाढ़ी एवें नहीं लंबी हुई, सखियां दे दर ते लंबी हुई है। कहिंदा फिर इहदा राज दस की है, राज दस रहा ओ ना पाक मसूमा दे दरते, ओ ना पाक मसूमा दे दरते, ओ ना पाक मसूमा दे दरते, कीती दाड़ी नाल बहारी है, कीती दाड़ी नाल बहारी है, दाड़ी नाल बहारी है, कीती दाड़ी नाल बहारी है, मैं उस लजपाल तो सदके जावा, सोना मेरा बाप अली,
ਕਰੇ ਗੁਰੂ ਮਹਾਰਾਜ ਦਾ ਬੋਲ ਸੱਚੇ ਦਰਬਾਰ ਕੀ ਲੋ ਜੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ ਜੇਕਰ ਗਾਉਂਦਿਆਂ ਵਜਾਉਂਦਿਆਂ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ਼ ਮੰਦਾ ਬੋਲਿਆ ਹੋਵੇ ਆਪਣੇ ਬੱਚੇ ਸਮਝ ਕੇ ਮਾਫ਼ ਕਰਨਾ ਕਿਉਂਕਿ ਗਾਣਾ ਬੜਾ ਔਖਾ ਹੈ ਬਜ਼ੁਰਗਾਂ ਪਾਕ ਬਜ਼ੁਰਗਾਂ ਦੇ ਦਰ 'ਤੇ ਕਿਤੇ ਹਾਜ਼ਰੀ ਲੱਗ ਜੇ ਉਹ ਆਪਣੇ ਲੇਖਾਂ ਦਾ ਸਿਰਫ ਕਰਮ ਕਹਿ ਲਓ ਵੀ ਇਹ ਵੀ ਚੰਗੇ ਕਰਮ ਸੀਗੇ ਜਿਹੜੇ ਬਜ਼ੁਰਗਾਂ ਦੇ ਦਰਬਾਰ 'ਤੇ ਹਾਜ਼ਰੀ ਲੱਗ ਜੇ ਬਾਕੀ ਗਾਣਾ 'ਤੇ ਨਹੀਂ ਸਰਕਾਰ ਉਮਰ ਸਾਰੀ ਉਮਰ ਨਹੀਂ ਆ ਸਕਦਾ ਇੰਨੀ ਕੁ ਹਾਜ਼ਰੀ ਕਬੂਲ ਕਰਿਓ ਲਓ ਜੀ ਸਾਡੇ ਮਗਰੋਂ ਪਾਰਟੀਆਂ ਹੋਰ ਵੀ ਪਿੱਛੇ ਬੜੀਆਂ ਖੜੀਆਂ ਸਾਡੇ ਉਸਤਾਦ ਜੀ ਰਾਂਝੇ ਨਾਲ ਹੀ ਪਹੁੰਚੇ ਨੇ ਇੱਥੇ ਉਹਨਾਂ ਨੂੰ ਵੀ ਸੁਣ ਕੇ ਆਨੰਦ ਮਾਣੋ ਜੋ ਬੋਲੇ ਸੋ ਨਿਰਭੈ ਬੋਲ ਗੁਰੂ ਮਹਾਰਾਜ ਕੀ ਸਾਡੇ ਭੈਣ ਜੀ ਜਿਹਨਾਂ ਦਾ ਅੱਜ ਭੰਡਾਰਾ ਹੈ ਸਰਕਾਰ ਦਾ ਬੇਸ ਬਹੁਤ ਹੋਇਆ ਜੀ ਤੋ ਮੇਰੀਆਂ ਭੈਣਾਂ ਵੀਰ ਬਜ਼ੁਰਗ ਸਾਡੇ ਬਜ਼ੁਰਗੇ ਦੀਨ ਤਸ਼ਰੀਫ ਫਰਮਾਨ ਨੇ ਸਾਰੇ ਸਾਈਂ ਬੂਟੀ ਸ਼ਾਹ ਜੀ ਬਖਸ਼ ਸਾਈਂ ਜੀ ਸ਼ਾਹ ਬਲਵਿੰਦਰ ਸ਼ਾਹ ਜੀ ਸਾਡੇ ਭੈਣ ਜੀ ਪੀਰਾਂ ਦੇ ਪੀਰ ਦਸ ਕੀ ਜਨਾਬ ਗਿਆਰਵੀਂ ਵਾਲੀ ਸਰਕਾਰ ਅਬਦੁਲ ਕਾਦਰ ਸ਼ਾਹ ਜਲਾਨੀ ਸਖੀ ਸਰਵਰ ਪੀਰ ਲੱਖ ਦਾਤਾ ਨਿਗਾਹੇ ਵਾਲੀ ਸਰਕਾਰ ਹੋਰ ਵੀ ਸ਼ਖਸ਼ੀਤਾਂ ਤਸ਼ਰੀਫ ਫਰਮਾਨੇ ਮੈਂ ਸਾਰਿਆਂ ਦਾ ਇੱਥੇ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਬੜੀ ਪਿਆਰੀ ਹੈ ਔਡੀਅੰਸ ਵੀ ਅੱਛੀ ਹੈ ਸੁਣਨ ਵਾਲੀ ਹੈ ਮਾਲਕ ਦਾ ਤੋ ਜ਼ਿਆਦਾ ਸਰਕਾਰ ਦਾ ਨਾ ਸ਼ਰੀਫ ਨਾ ਦੇ ਪਾ ਕਾਲੀ ਕਮਲੀ ਵਾਲੇ ਆਕਾਸਲੇ ਵਾਲਾ ਮੁਹੰਮਦ ਹਰਦਰ ਕੀ ਦੁਆ ਹੈ ਪਹਿਲੇ ਵੀ ਹਾਜ਼ਰੀ ਦੇ ਗਏ ਨੇ ਵੀਰ ਮੇਰੇ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੋ ਸਰਕਾਰ ਸ਼ੁਰੂ ਕਰੀਏ ਜਨਾਬ ਅਜ਼ਾਜ਼ਤਾ ਜੀ ਬਖਸ਼ਾ ਜੀ ਅਜ਼ਾਜ਼ਤਾ ਇੱਕ ਜਿਹੜਾ ਗਿਆਰਵੀਂ ਵਾਲੇ ਦਾ ਨਾਂ ਦਾ ਜਕਾਰਾ ਦੇ ਦਿਓ ਮੇਰੀਆਂ ਭੈਣਾਂ ਹੱਥ ਉੱਪਰ ਨੂੰ ਕਰਕੇ ਸੰਘੇ ਹੋ ਨਾ ਬਸ ਜਕਾਰਾ ਗਿਆਰਵੀਂ ਵਾਲੀ ਸਰਕਾਰ ਦਾ ਸੱਚੇ ਦਰਬਾਰ ਜਿਉਂਦੇ ਵਾਸਤੇ ਅੱਲਾ ਪਾਕ ਅਰਮ Yeah, yeah.
हले रडले दे दो जो जिक्र हबीब होता है खुदा उनके करीब होता है जो जिक्र हबीब होता है खुदा उनके करीब होता है तेरी चौखट से मांगने वाला कौन कहता गरीब होता तेरी चौखट से होता है या मोहम्मद मुस्तफा न कलीम का तो सफर न ख्याल तुरे सीना या मौलाए पाक ना मैं अपनी मंजिल जानता ना मेरा सीना ही है मलंग तेरा वा पर किसे वैसे सीने च कुछ दुनियावी गल्लां ऐनू चले जांदियां कुछ ऐनू आ जांदियां कुछ ऐनू आ जांदियां पर है मैं तेरा वा मेरे सीने च कोई भी एंट्री जिदी मर्जी हुंदी रहे पर जदों मैं तेरी याद विच रोना है मैं तेरा ही बोल कैसा ना कलीम का तू सफर ना ख्याल तुरे सीने या मौला मेरी आरजू मोहम्मद मेरी जुस्तजू मदीना गदा गगे दे नाल दत्ता लग जे उहनू गदा कहिंदे ने उर्दू च गदा दा मतलब हुंदा मंगता ना कलीम का तू सफर वाह वाह पट्टी साहब ये मेरा पुराना साथी है वेलकम है भरा अल्लाह पाक तेनू इन्नी तरक्की देवे यारवीं वाला पीर वैसे ही बड़ी है क्योंकि इधर की मन्नी परमन्नी सौंस है ये भरा ने बहुत कम किया ना कलीम का तू सफर ना ख्याल तुरे सीने मेरी आरज़ू मोहम्मद मेरी जुस्तजू मदीना मैं गदाए मुस्तफा हूँ क्या मौला मैं तेरा मंगता हूँ मैं गदाए मुस्तफा हूँ रे मेरी अजमते न पूछो मैं अभी पुकार लूंगा नहीं दूर कुछ मदीना मैं अभी पुकार लूंगा नहीं दूर कुछ मदीना नाद सुनियो बाबा जी ऐसा नाद है फकीरी नाद है क्योंकि फकीर का काम हर वेले अपने मुर्शिद का जिक्र करना काली कमली वाले दे इस्लाम नू पता नहीं फकीर कितों दिखन लग गया पीढ़ी दर पीढ़ी चल रही है गुर प्रणाली चल रही है मैं अक्सर करता वा स्टेजा दे क्योंकि कवाल हो के जे चंगा मैसेज ना दिता जे वितकरे वाला मैसेज दे दिता जे वितकरे वितकरा पाने वाली कोई गल कर दी तो फिर वह कवाली नहीं होती क्योंकि फकीरी दे विच गैर है ही नहीं ना गैर लफ्ज वरतिया ही जाता मेरी सरकार जोत वाली सरकार धन्ना जी जिन्हें भी साबरी फरीदी चिश्ती ये सब ज्योति जोत वाली सरकार के मरण वाले कदमी है सारे नु सलाम है उन्हां दे सारे सिजरे नु सलाम है हजूर फकीर का एक जिक्र रहा अपने मुर्शद का जिक्र करना अज आप महफल चाहते हैं अपने घर मैसेज आता बाबा जी महफल चाहो वो मुर्शद के ना तफीका नहीं वो मुर्शद के ना दियाँ गदियाँ लगदिया ये तो वड्डा कर्म होर केड़ा हो जाता तो हजूर थोड़ा मेरा नाथ जिहड़ा उहदे वाला जिक्र करियो फकीरी नाद है हजूर फरमाते ने या मौला यही जिक्र है मेरा दम बदम
पढ़ते मैं नाद रहा वहां पर मैं बाबे के बिंदे नाम का जिक्र कर जिन्हें तुम्हारिया रूह के दर्शन कराए वे वास्ते मैं दुआ करा अल्लाह पाक वो जन्नती जोड़ा ना सी साई आलम शाह कादरी उन्हें इन्हें रूह के दर्शन कराए बड़ी मुहब्बत वाली बनी अल्लाह पाक उन्होंने जन्नत बख्शो हां ਮੋੜ ਦਿੱਤਾ ਹਸੀਨਾ ਜਮੀਨਾ ਦਾ ਮੋੜ ਦਿੱਤਾ
परिषद का नाम है। अल्लाह अकबर। फकीर कहता है नाद कैसा है, बड़ा प्यारा नाद है, समझने वाली गल है। फकीर कहता है मैं कमली वाले का सी, मैं कमली वाले का सी, जदों मैंने फरिश्ते लै गए तो की गल हुई है। हुण फरिश्ते ते फकीर दे विच गल की होंदी, थोड़ा गौर करो। नाद कैसा, मुझे देखा मुनकर नकीर, मुनकर ते नकीर फरिश्ते ने जिहड़े आखर वेले जाना करदे ने रब दे हुक्म नाल। मुनकर ते नकीर दो फरिश्ते होए जिहड़े फकीर नूं लै गए, ते की कहिंदा फकीर, ये मुझे देखा मुनकर नकीर तो ये देख कर कहने लगा, देख कर कहने लगा, देख कर कहने लगा, देख कर कहने लगा, मुझे देखा मुनकर नकीर ने, मुझे देखा मुनकर नकीर ने, के ये देख कर कहने लगा, देख कर कहने लगा, इसे छोड़ो बंधा है निस्बती, इसे छोड़ो बंधा है निस्बती, मोहम्मद का गुलाम है, छोड़ो बंधा है निस्बती, मोहम्मद का गुलाम है, छोड़ो बंधा है निस्बती, ये मोहम्मद का गुलाम है, छोड़ो बंधा है निस्बती, सुने मुझे फकर है इस बात पर, मुझे लोग कहते हैं चिश्तिया, लोग कहते हैं चिश्तिया, मुझे लोग कहते हैं चिश्तिया, लोग कहते हैं चिश्तिया, ये मुझे फकर है इस बात पर, मुझे लोग बहिश्ती हुआ हिंद के राजा, तेरी क्या बात है, मुझे लोग कहते हैं चिश्तिया, मुझे लोग कहते हैं चिश्तिया, मुझे लोग कहते हैं चिश्तिया, मुझे फक्र है इस बात पर, मुझे लोग कहते हैं चिश्तिया, मुझे लोग मुझे फख्र है इस बात पर कि मैं सग हूं बाबा की जात का। सग मैंने अरबी दे विच सग कहंदे ने कुत्ते नूं, या मौला मैनू फख्र है, मैनू लोग तेरा कुत्ता कहंदे, मुझे लोग कहते, मुझे फख्र है इस बात पर कि मैं सग हूँ बाबा की जात का, सग हूँ बाबा की जात का, ये मैं सग हूँ बाबा की जात का, सग हूँ बाबा की जात का, मुझे लोग कहते हैं चिश्तिया, मुझे लोग कहते हैं चिश्तिया, मेरे वास्ते ये इनाम है, मुझे चाहे काबा हो चाहे बुत कदा, चाहे काबा हो चाहे बुत कदा, दन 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 दन, चाहे काबा हो चाहे बुत कदा, चाहे काबा हो सामने
ਇਸ਼ਕ ਆਪਣਾ ਆਪ ਜਲਵਾ ਵਿਖਾਉਂਦੇ ਰਸਤੇ ਆਪਾਂ ਕਮਲੀ ਵਾਲੇ ਦੇ ਜੋ ਉਹਨੇ ਰਸਤੇ ਦੀਆਂ ਜਿੱਦਾਂ ਜਿੱਦਾਂ ਉਹਨੇ ਫਕੀਰੀ ਦੇ ਐਨ ਦੱਸੇ ਚੱਲ ਉਤਰੇ ਨੇ ਪਰ ਜਿਹੜਾ ਆਪਣਾ ਇਸ਼ਕ ਹੈ ਉਹਨੇ ਆਪਣੇ ਤੇ ਛੱਡਿਆ ਜਿੱਧਰ ਮਰਜ਼ੀ ਕਰ ਲਓ ਮੈਂ ਹੀ ਤੁਹਾਡੇ ਮੁਕਾਮ ਮੇਰੇ ਕੋਲ ਹੀ ਆਉਂ ਚਾਹੇ ਕੋਈ ਰਾਮ ਨਾਲ ਲਾ ਲਵੇ ਨਾਨਕ ਨਾਲ ਲਾ ਲਵੇ ਈਸਾ ਨਾਲ ਲਾ ਲੈ ਮੂਸਾ ਨਾਲ ਲਾ ਲੈ ਕਿਸੇ ਦੀ ਸਾਈ ਨਾਲ ਲੱਗੀ ਹੈ ਕਿਸੇ ਦੀ ਵਾਲਮੀਕ ਮਹਾਰਾਜ ਨਾਲ ਲੱਗੀ ਹੈ ਰਸਤ ਮੁਕਾਮ ਉੱਥੇ ਤੇ ਪਹੁੰਚਣਾ ਹੁਣ ਮੁਰਸ਼ਦ ਜੀ ਕਹਿੰਦੇ ਚਾਹੇ ਕਾਬਾ ਹੋ ਚਾਹੇ ਪੁੱਤ ਕਾਦਾ ਤੇਰੇ ਸਾਹਮਣੇ ਰੁਖੇ ਯਾਰ ਹੈ ਤੇਰੇ ਸਾਹਮਣੇ ਮੈਂ ਨਮਾਜ਼ ਪੜ੍ਹਦਾ ਹੂੰ ਇਸ਼ਕ ਕੀ ਮੈਂ ਨਮਾਜ਼ ਪੜ੍ਹਦਾ ਹੂੰ ਇਸ਼ਕ ਮੇਰਾ ਮੁਰਸ਼ਦ ਮੇਰਾ ਇਮਾਮ ਹੈ ਪੜ੍ਹਦਾ ਇਸ਼ਕ ਕੀ ਮੇਰਾ ਮੁਰਸ਼ਦ ਮੇਰਾ ਇਮਾਮ ਹੈ ਨਮਾਜ਼ ਪੜ੍ਹਦਾ ਇਸ਼ਕ ਕੀ ਮੇਰਾ ਮੁਰਸ਼ਦ ਮੇਰਾ ਇਮਾਮ ਹੈ ਨਮਾਜ਼ ਪੜ੍ਹਦਾ ਇਸ਼ਕ ਕੀ ਮੇਰਾ ਮੁਰਸ਼ਦ ਮੇਰਾ ਇਮਾਮ ਹੈ ਨਮਾਜ਼ ਪੜ੍ਹਦਾ ਇਸ਼ਕ ਕੀ ਮੇਰਾ ਮੁਰਸ਼ਦ ਮੇਰਾ ਇਮਾਮ ਹੈ ਨਮਾਜ਼ ਪੜ੍ਹਦਾ ਇਸ਼ਕ ਕੀ ਯਹੀ ਜ਼ਿਕਰ ਹੈ ਮੇਰਾ ਦਮ ਬਦਮ ਯਹੀ ਜ਼ਿਕਰ ਹੈ ਮੇਰਾ ਦਮ ਬਦਮ ਯਹੀ ਬੰਦਗੀ ਸ਼ੁਭ ਖੁਸ਼ਾਮ ਹੈ ਯਹੀ ਬੰਦਗੀ ਮੁਹੰਮਦ ਕੇ ਨਾਮ ਕੀ ਮੇਰੇ ਲੱਭ ਤੇ ਮੁਹੰਮਦ ਕਾ ਨਾਮ ਹੈ ਜਿਹਨੇ ਜਿਹਨੂੰ ਯਾਰਵੀਂ ਵਾਲੇ ਦੇ ਨਾਂ ਤੇ ਪਿਆਰ ਹੈ ਨਾ ਹੱਥ ਉੱਪਰ ਨੂੰ ਕਰਕੇ ਤਾੜੀ ਲਾ ਕੇ ਮੇਰੇ ਨਾਂ ਨਾਲ ਆਪਦੀ ਹਾਜ਼ਰੀ ਵੀ ਦਿਆ ਕਰੋ ਕਵਾਲਾ ਤੇ ਸਾਰਾ ਬੈਨ ਹੀ ਨਹੀਂ ਵੀ ਕਵਾਲਾ ਨੇ ਕਵਾਲੀਆਂ ਕਰਨੀਆਂ ਤੁਸੀਂ ਵੀ ਰੱਬ ਦਾ ਨਾਂ ਲਿਆ ਕਰੋ ਸੰਗਤ ਦੇ ਵਿੱਚ ਰੰਗਤ ਆ ਜੇ ਤੁਸੀਂ ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ 'ਚ ਤੁਹਾਡੇ ਸਾਰਿਆਂ ਦੀ ਡੋਰ ਪੈ ਗਈ ਤੇ ਫਿਰ ਕਿੱਧਰ ਜਾਣਾ ਸਰਕਾਰ ਨੇ ਯਾਰਵੀਂ ਵਾਲੇ ਦਾ ਨਾਂ ਜਪਿਆ ਕਰੋ ਹੱਥ ਉੱਪਰ ਕਰਕੇ ਤਾੜੀ ਲਾ ਕੇ ਮੇਰੇ ਨਾਲ ਕੀ ਕਹਿਣਾ ਹੈ ਜਿਹਨੇ ਜਿਹਨੂੰ ਆਪਣੇ ਮੁਰਸ਼ਦ ਨਾਲ ਪਿਆਰ ਹੈ ਹੱਥ ਉੱਪਰ ਨੂੰ ਹੋਣੇ ਚਾਹੀਦੇ ਤਾੜੀ ਲਾ ਕੇ ਹੱਥ ਉੱਪਰ ਨੂੰ ਸਿੱਧੇ ਹੱਥ ਕਰਕੇ ਤਾੜੀ ਲਾ ਕੇ ਕਰੀ ਪਹਿਲੀ ਵਾਰੀ ਮਿਲਦਾ ਹੁੰਦੇ ਬਾਬਾ ਜੀ ਅੱਛਾ ਆਦਤ ਪਾ ਦਿਓ ਇਹਨਾਂ ਨੂੰ ਤਾੜੀ ਲਾ ਕੇ ਜਾਣਾ ਉਹ ਕਦੀ ਨਾ ਡੁੱਬਦੇ ਦੇ ਉਹ ਕਦੀ ਨਾ ਡੁੱਬਦੇ ਦੇ ਤੇਰੇ ਖੁਸ਼ ਭਾਗ ਦੇ ਤਾਰੇ ਜਿਹੜੇ ਮੁਰਸ਼ਦ ਪਾਕ ਦੇ ਤਾਰੇ ਜਿਹੜੇ
ਫਰਗੋਤੇ ਖਾਂਦੇ ਤਾਰੇ ਤਾਰੇ ਦਰ ਦਰ ਜਾਂਦੇ ਗਾ ਫਰਗੋਤੇ ਖਾਂਦੇ ਤਾਰੇ ਤਾਰੇ ਦਰ ਦਰ ਜਾਂਦੇ ਗਾ ਫਰਗੋਤੇ ਖਾਂਦੇ ਉਹ ਦੋਸਤ ਬਾਗ ਤੇ ਡੁੱਬਣ ਨਹੀਂ ਦਿੰਦਾ ਦੋਸਤ ਬਾਗ ਤੇ ਡੁੱਬਣ ਨਹੀਂ ਦਿੰਦਾ ਜਿਹੜੇ ਉਹਦੇ ਸਖਾ ਦੇ ਜੋ ਖਤੇ ਨਾ ਡੁੱਬਦੇ ਨੇ ਮੇਰੇ ਦੋਸਤ ਬਾਗ ਨੇ ਤਾਰੇ ਹੱਕਲੂ ਖਤੇ ਨਾ ਡੁੱਬਦੇ ਨੇ ਜਿਹੜੇ ਦੋਸਤ ਬਾਗ ਨੇ ਤਾਰੇ ਉਹ ਖਤੇ ਨਾ ਡੁੱਬਦੇ ਨੇ ਗੋਤੇ ਖਾਂਦੇ ਤਾਰੇ ਤਾਰੇ ਦਰ ਦਰ ਜਾਂਦੇ ਕਾਬਰ ਗੋਤੇ ਖਾਂਦੇ ਦੋਸਤ ਬਾਗ ਤੇ ਡੁੱਬਣ ਨਹੀਂ ਦਿੰਦਾ ਦੋਸਤ ਬਾਗ ਤੇ ਡੁੱਬਣ ਨਹੀਂ ਦਿੰਦਾ ਜਿਹੜੇ ਉਹਦੇ ਸਖਾ ਦੇ ਜੋ ਕਦੀ ਨਾ ਡੁੱਬਦੇ ਨੇ ਦੋਸਤ ਬਾਗ ਦੇ ਤਾਰੇ ਕਦੀ ਨਾ ਡੁੱਬਦੇ ਨੇ ਜਿਹੜੇ ਦੋਸਤ ਬਾਗ ਦੇ ਤਾਰੇ ਉਹ ਕਦੀ ਨਾ ਡੁੱਬਦੇ ਨੇ ਜਿਹੜੇ ਦੋਸਤ ਬਾਗ ਦੇ ਤਾਰੇ ਉਹ ਕਦੀ ਨਾ ਡੁੱਬਦੇ ਨੇ ਹਾਂ ਸੁਣ ਕੇ ਲੱਗੀਆਂ ਦੀ ਲੱਜ ਨਫਾਉਣੀ ਵਜਾ ਕੇ ਪੁੱਤਰ ਕਟਕ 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 ਕਾਟਾ ਨਹੀਂ ਲੈ ਸਕਦਾ ਤੁਹਾਨੂੰ ਲੈ ਰੱਖੋ ਲੱਗੀ ਜਾਂਦੀ ਲੱਜ ਨਫਾਉਣੀ ਸਰਕਾਰ ਜਾਣ ਦੇ ਦੇ ਮੇਰੇ ਸਾਈਂ ਜਾਣਦੇ ਨੇ ਲੱਗੀਆਂ ਦੀ ਲੱਜ ਨਫਾਉਣੀ ਸੁਣ ਕੇ ਲੱਗੀਆਂ ਦੀ ਲੱਜ ਨਫਾਉਣੀ ਸਰਕਾਰ ਜਾਣਦੇ ਨੇ ਛੋਟੀ ਛੋਟੀ ਏਦਾਂ ਨਹੀਂ ਪੈਣਾ ਏਦਾਂ ਨਹੀਂ ਪੈਣਾ ਜੇ ਦਿਨ ਚੜ੍ਹਦੇ ਨੂੰ ਮੁਰਾਦ ਰਹਿਣਾ ਪੂਰੀ ਹੋਈ ਅਕਸਰ ਹੀ ਕਹਿੰਦਾ ਹੁੰਦਾ ਕਵਾਲਾਂ ਦਾ ਪੋਤਿਆਂ ਕਹਿੰਦਾ ਹੁੰਦਾ ਕਵਾਲੀ ਕਰਨੀ ਛੱਡ ਦੂੰਗਾ ਜੇ ਮੁਰਾਦ ਨਾ ਪੂਰੀ ਹੋਈ ਤੇ ਦੋਨੇ ਹੱਥ ਉੱਪਰ ਨੂੰ ਕਰਕੇ ਜਿਹੜਾ ਤਾੜੀ ਲਾ ਕੇ ਲੱਗੀਆਂ ਦੀ ਲੱਜ ਨਫਾਉਣੀ ਸਰਕਾਰ ਜਾਣਦੇ ਨੇ ਲੱਗੀਆਂ ਦੀ ਲੱਜ ਨਫਾਉਣੀ ਦਾਤਾ ਜੀ ਲੱਗੀਆਂ ਦੀ ਲੱਜ ਨਿਭਾਉਣੀ ਸਰਕਾਰ ਜਾਣਦੇ ਨੇ ਅਗਲਾ ਬੋਲ ਸੁਣਿਓ ਤਾੜੀ ਲਾ ਕੇ ਕੰਡੇ ਤੇ ਬੇੜੀ ਲਾਉਣੀ ਕੰਡੇ ਤੇ ਬੇੜੀ ਲਾਉਣੀ ਬੜੇ ਵਲੀ ਹੋਏ ਨੇ ਬਹੁਤ ਵਲੀ ਹੋਏ ਨੇ ਪਰ ਯਾਰਵੀਂ ਵਾਲੇ ਤੋਂ ਬਿਨਾਂ ਕੰਡੇ ਤੇ ਬੇੜੀਆਂ ਨਹੀਂ ਜੀ ਲੱਗੀ ਹਾਏ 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 ਜਿਹਨੂੰ ਆਪਣੇ ਯਾਰਵੀਂ ਵਾਲੇ 'ਤੇ ਵਿਸ਼ਵਾਸ ਆ ਹੱਥ ਉੱਪਰੋਂ ਕਰਕੇ ਤਾੜੀ ਲਾ ਕੇ ਕਹਿ ਦਿਓ ਸਰਕਾਰ ਦੇ ਨਾਂ ਦੀ ਗਵਾਹੀ ਦਵੋ ਇਹਨਾਂ ਹੱਥਾਂ ਤੋਂ ਕੋਈ ਕੰਮ ਲੈ ਲਓ ਰੱਬ ਦੇ ਨਾਂ ਦੀ ਗਵਾਹੀ ਆ ਕੰਡੇ ਤੇ ਪੇੜੀ ਲਾਉਣੀ ਸਰਕਾਰ ਜਾਣਦੇ ਨੇ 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 ਲੱਗੀਆਂ ਦੀ ਲੱਜ ਨਿਭਾਉਣੀ ਸੁਣਿਓ ਗੱਲ ਮੁਰਸ਼ਦ ਨੂੰ ਸਾਰਾ ਪਤਾ ਹੁੰਦਾ ਸਾਈਂ ਜੀ ਜਿਹੜਾ ਸਾਈਡ ਤੇ ਸੁਣਿਓ ਗੱਲ ਬਾਬਾ ਜੀ ਬੋਲ ਸੁਣਿਓ ਅੱਲਾ ਦੀ ਸੌਣ ਲੱਗੇ ਬਾਬਾ ਜੀ
कोई नहीं पूछू ठीक है ओके ताड़ी रख जरा सड़के किस दिल दे विच वफा है गुरु नु चेलिया दा सारा पता हुंदा है ओनु सारा पता केड़ा चेला मेरे वास्ते की कर रहे हैं सुन के गल किस दिल दे विच वफा है किस अख दे विच हया है किस दिल दे विच वफा है किस अख दे विच हया है किस दिल दे विच वफा है दिल दे विच वफा आए है मुर्शिद सारियां जानदा है सुन के गल किस दिल दे विच वफा है केड़ी अख दे विच हया है किस दिल दे विच वफा है केड़ी अख दे विच हया है केड़ी दिल दे विच वफा है केड़ी अख दे विच हया है केड़ी दिल दे विच वफा है केड़ी अख दे विच हया है ਕਿਹੜੇ ਦਿਲ ਦੇ ਵਿੱਚ ਵਫਾ ਹੈ ਕਿਹੜੀ ਅੱਖ ਦੇ ਵਿੱਚ ਹਯਾ ਹੈ ਆਸ਼ਿਕ ਦੀ ਸਭ ਨਿਸ਼ਾਨੀ ਹਾਏ ਹਾਏ ਹੱਥ ਉੱਪਰ ਨੂੰ ਕਰਕੇ ਤਾੜੀ ਲਾ ਕੇ ਆਸ਼ਿਕ ਦੀ ਸਭ ਨਿਸ਼ਾਨੀ ਸਰਕਾਰ ਜਾਣਦੇ ਨੇ ਆਸ਼ਿਕ ਦੀ ਸਭ ਨਿਸ਼ਾਨੀ ਸਰਕਾਰ ਜਾਣਦੇ ਨੇ ਆਸ਼ਿਕ ਦੀ ਸਭ ਨਿਸ਼ਾਨੀ ਸਰਕਾਰ ਜਾਣਦੇ ਨੇ दिल दे विच वफा है केड़ी अख दे विच खजा इस दिल दे विच वफा है केड़ी अख दे विच खजा इस दिल दे विच वफा है अख दे विच खजा है इस दिल दे विच वफा है केड़ी अख दे विच खजा आशिक दी सब निशानी आशिक दी सब निशानी सरकार जान दे ने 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 कंधे ते पैड़ी लाउणी सरकार जान दे ने कंधे ते पैड़ी लाउणी सरकार जान दे ने कंधे ते पैड़ी लाउणी सरकार जान दे ने बाबा जी ਬੰਦਾ ਬਾਬਿਆਂ ਕੋਲ ਪਤਾ ਕਦੋਂ ਆਉਂਦਾ ਜਦੋਂ ਉਹਨੂੰ ਦੁਨਿਆਵੀ ਡਾਕਟਰ ਜਵਾਬ ਦੇ ਦਿੰਦੇ ਹੋ ਸਰਕਾਰ ਜਾਣਦੇ ਨੇ
ਵਿੱਚ ਹਜ਼ਾਰ ਆਸ਼ਕ ਦੀ ਸਭ ਨਿਸ਼ਾਨੀ ਸਰਕਾਰ ਜਾਣਦੇ ਨੇ ਰੰਗ ਕਾਦਰੀ ਮੈਨੂੰ ਰੰਗ ਕਾਦਰੀ ਚੜਿਆ ਬੜੀ ਤਾੜੀ ਲਾ ਕੇ ਜਿਹੜਾ ਤਿੰਨਾਂ ਨੂੰ ਦੁਆ ਬਖਸ਼ਿਆ ਮਹਾਰਾਜ ਨੇ ਬੜੀ ਕਲੰਕ ਛੱਡ ਸਰਕਾਰ ਬੋਲ ਸੁਣਿਓ ਬੰਦਾ ਮਰੀਜ਼ ਹੋਣ ਆਇਆ ਹੱਥਾਂ ਵਿੱਚ ਹੱਥ ਲੈ ਗਏ ਤੇ ਤਰਾਸ਼ੀ ਨਾਵਾਂ ਪੜ ਕੇ ਉਹਨੂੰ ਮਰੀਜ਼ ਕਰ ਲਿਆ ਹੁਣ ਹਜ਼ੂਰ ਕੀ ਫਰਮਾਉਂਦੇ ਨੇ ਉਹ ਦੇ ਕੇ ਖੱਤਰਾ ਦੇ ਵਿੱਚ ਹੱਥ ਮੁਰਸ਼ਦ ਦੇ ਉਹ ਦਾਦਾ ਦੀ ਗੁਨਾਮ ਮੈਂ ਹੋ ਗਈਆਂ ਅਨਜਾਨ ਸੀ ਮੈਂ ਦਰ ਦਰ ਭਟਕੀ ਬਾਬਾ ਦੀ ਗੁਲਾਮ ਮੈਂ ਹੋ ਗਈ ਅਨਜਾਨ ਸੀ ਮੈਂ ਦਰ ਦਰ ਭਟਕੀ ਬਾਬਾ ਦੀ ਗੁਲਾਮ ਮੈਂ ਹੋ ਗਈ ਅਨਜਾਨ ਸੀ ਮੈਂ ਦਰ ਦਰ ਭਟਕੀ ਬਾਬਾ ਦੀ ਗੁਲਾਮ ਮੈਂ ਹੋ ਗਈ ਅਨਜਾਨ ਸੀ ਮੈਂ ਦਰ ਦਰ ਭਟਕੀ ਬਾਬਾ ਦੀ ਗੁਲਾਮ ਮੈਂ ਹੋ ਗਈ ਮੇਰੇ ਦਿਲ ਦੇ ਲਾਤੇ ਦਿਲ ਜੁੜ ਗਏ ਦਿਲ ਦੇ ਲਾਤੇ ਦਿਲ ਜੁੜ ਗਏ ਮੁਦਰੀ ਵਿੱਚ ਨਗ ਜੀ ਨੇ ਚੜੀ ਲਾ ਜੇ ਰੰਗ ਬਜ਼ਾਰੀ ਕੀ ਕਰਨੇ ਹੋ ਮੈਨੂੰ ਲੰਗ ਸਾਜਰੀ ਰੰਗ ਬਜ਼ਾਰੀ ਕੀ ਕਰਨੇ ਹੋ ਰੰਗ ਕਾਦਰੀ ਚੜੀ ਜਾ ਰੰਗ ਬਜ਼ਾਰੀ ਕੀ ਕਰਨੇ ਹੋ ਮੈਨੂੰ ਰੰਗ ਕਾਦਰੀ ਚੜੀ ਜਾ ਰੰਗ ਬਜ਼ਾਰੀ ਕੀ ਕਰਨੇ ਰੰਗ ਸ਼ਾਮਦਾਰ ਵਾਲਾ ਚੜੀ ਜਾ ਰੰਗ ਬਜ਼ਾਰੀ ਕੀ ਕਰਨੇ ਰੰਗ ਸ਼ਾਮਦਾਰ ਵਾਲਾ ਚੜੀ ਜਾ ਤਾਲੀ ਲਾ ਕੇ ਜਿਹੜਾ ਸਰਕਾਰ ਦੇ ਨਾਂ ਦੀ 1 2 3 ਮੇਰੇ ਰੋਮ ਰੋਮ ਮੇਰੇ ਤਨ ਮਨ ਵਿੱਚ ਲੱਗੀ ਕਾਦਰੀ ਮੋਰ ਘਰਾਨੇ ਦੀ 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 ਦੇਖਾ ਇਸ ਪਾਸੇ ਆਵੇ ਇਸ ਪਾਸੇ ਕਿਸੇ ਸੂਰਤ ਯਾਰ ਦੀਵਾ ਦੇ ਦੀ ਦੇਖਾ ਇਸ ਪਾਸੇ ਆਵੇ ਇਸ ਪਾਸੇ ਕਿਸੇ ਸੂਰਤ ਯਾਰ ਦੀਵਾ ਦੇ ਦੀ ਦੇਖਾ ਇਸ ਪਾਸੇ ਆਵੇ ਇਸ ਪਾਸੇ ਕਿਸੇ ਸੂਰਤ ਯਾਰ ਦੀਵਾ ਦੱਸਾਂ ਯਾਰ ਦੀਵਾਲੇ ਦੀਆਂ ਕੀ ਦੱਸਾਂ ਯਾਰ ਕਿੰਨੇ ਹੱਥ ਕਮਲੀ ਦਾ ਫੜਿਆ ਏ ਰੰਗ ਬਜ਼ਾਰੀ ਕੀ ਕਰਦੇ ਹੋ ਮੈਨੂੰ ਰੰਗ ਕਾਦਰੀ ਚੜਿਆ ਏ ਰੰਗ ਬਜ਼ਾਰੀ ਕੀ ਕਰਦੇ ਹੋ ਮੈਨੂੰ ਰੰਗ ਕਾਦਰੀ ਚੜਿਆ ਏ ਇਹ ਰੰਗ ਬਜ਼ਾਰੀ ਕੀ ਕਰਨੇ ਹੋ ਰੰਗ ਕਾਦਰੀ ਚੜਿਆ ਹੈਲੋ ਤਾੜੀ ਲਾ ਕੇ ਜਿਹੜਾ ਸਰਕਾਰ ਦੇ ਨਾਲ ਸਰਕਾਰ ਸੁਣੋ ਸਖੀਓ ਗੱਲ ਪਤੇ ਦੀਆ ਸੁਣੋ ਸਖੀਓ ਗੱਲ ਪਤੇ ਦੀਆ ਮੁਰਸ਼ਦ ਦਾ ਬਿਰਦ ਪਕਾਰੋ ਨੀ ਮੁਰਸ਼ਦ ਦਾ ਬਿਰਦ ਪਕਾਰੋ ਨੀ ਜੇ ਨਹੀਂ ਚੜਿਆ ਰੰਗ ਮੁਰਸ਼ਦ ਦਾ ਉਹਦੇ ਨਾਂ ਦੀ ਮਹਿੰਦੀ ਲਾ ਲੋ ਨੀ ਜੇ ਨਹੀਂ ਚੜਿਆ ਰੰਗ ਮੁਰਸ਼ਦ ਦਾ ਉਹਦੇ ਨਾਂ ਦੀ ਮਹਿੰਦੀ ਲਾ ਲੋ ਨੀ ਜਦੋਂ ਨਹੀਂ ਚੜਿਆ ਰੰਗ ਮੁਰਸ਼ਦ ਦਾ ਉਹਦੇ ਨਾਂ ਦੀ ਮਹਿੰਦੀ ਲਾ ਲੋ ਨੀ ਸੁੱਤੇ ਭਾਗ ਵੀ ਜਾ ਕਰ ਤੇਰੇ
ਰੰਗ ਕਾਦਰੀ ਚੜ ਜਾਵੇ ਰੰਗ ਕਾਦਰੀ ਚੜ ਆਵੇ ਕਾਦਰੀ ਔਰ ਚਿਸ਼ਤੀ ਕਾਦਰੀ ਦਾ ਮਤਲਬ ਬਾਬਾ ਜੀ ਅੱਜ ਕੀ ਕਰਨ ਡਿਆ ਜੋ ਕਹਿੰਦਾ ਗੱਲ ਸੁਣੋ ਅੱਜ ਮੈਂ ਦੁਨੀਆ ਦਾ ਰਿਜ਼ਕ ਲਿਖਣ ਡਿਆ ਕਿਹੜੇ ਬੰਦੇ ਨੇ ਕੀ ਖਾਣਾ ਸਾਰੀ ਕਾਇਆ ਨਾਤ ਦਾ ਰਿਜ਼ਕ ਮੌਲਾ ਵਾਲੀ ਸਰਕਾਰ ਲਿਖ ਰਿਹਾ ਅੱਜ ਜਿਹੜਾ ਬੰਦਾ ਹੋਊਗਾ ਕੀ ਖਾਊਗਾ ਉਹ ਲੋਕਾਂ ਦੀਆਂ ਨੇ ਛੱਡੀਆਂ ਉਹਨੇ ਆਪਣੀ ਗੱਲ ਸ਼ੁਰੂ ਕਰਤੀ ਕਹਿੰਦਾ ਬਾਬਾ ਜੀ ਅੱਜ ਮੈਂ ਕੀ ਖਾਊਂਗਾ ਸਰਕਾਰ ਨੇ ਉਹਦੇ ਵੱਲ ਵੇਖਿਆ ਆਉਂਦਾ ਅੱਜ ਤੂੰ ਖੀਰ ਖਾਏਗਾ ਹੁਣ ਵੇਖੋ ਕੈਸੀ ਗੱਲ ਹੁਣ ਜਨਾਬ ਦੋ ਮੰਗਤੇ ਨੇ ਰੋਜ਼ ਮੰਗਣ ਜਾਂਦੇ ਦੋ ਕੁ ਦਿਨ ਹੋਏ ਇੱਕ ਦੂਜੇ ਨੂੰ ਮਿਲੇ ਨਾ ਉਹ ਕਹਿੰਦਾ ਯਾਰ ਇੱਥੇ ਹੀ ਆਣ ਕੇ ਖਲੋਨਾ ਹੁੰਦਾ ਸੀ ਅਤੇ ਉਹ ਵੀ ਮੇਰਾ ਯਾਰ ਆਉਂਦਾ ਸੀ ਦੋਵੇਂ ਇਕੱਠੇ ਮੰਗਣ ਜਾਂਦੇ ਹਾਂ ਉਹ ਥੋੜ੍ਹਾ ਜਿਹਾ ਗਾਹ ਤੁਰਿਆ ਦੋ ਚਾਰ ਕਿੱਲੇ ਗਾਂਹ ਗਿਆ ਅਤੇ ਉਹਨੇ ਬੜਾ ਵੱਡਾ ਮਹਿਲ ਬਣਾਇਆ ਅਤੇ ਬਾਦਸ਼ਾਹ ਵਾਲੀ ਪੁਸ਼ਾਕ ਪਾਈ ਉਹ ਕਹਿੰਦਾ ਯਾਰ ਹੈ ਤਾਂ ਚਲੋ ਉਹਨੇ ਘਰ ਬਾਰ ਵੇਖ ਕੇ ਗਿਆ ਹੈ ਤਾਂ ਬਾਦਸ਼ਾਹ ਹੀ ਹੋਊਗਾ ਪਰ ਇਹਦੀ ਸ਼ਕਲ ਜਿਹੜੀ ਮੇਰੇ ਯਾਰ ਵਰਗੀ ਕਿਹੜਾ ਮੇਰੇ ਨਾਲ ਮੰਗਣ ਜਾਂਦਾ ਉਹ ਕਹਿੰਦਾ ਯਾਰ ਕੋਈ ਗੱਲ ਪੁੱਛ ਲੈ ਕਹਿੰਦਾ ਪੁੱਛ ਲੈ ਕਹਿੰਦਾ ਯਾਰ ਤੂੰ ਮੇਰਾ ਯਾਰ ਆ ਅੱਜ ਤੂੰ ਬਾਦਸ਼ਾਹ ਵਾਲੀਆਂ ਪੁਸ਼ਾਕਾਂ ਪਾਈਆਂ ਨੇ ਇਹ ਗੱਲ ਕੀ ਹੈ ਮੈਂ ਸਵੇਰ ਦਾ ਤੈਨੂੰ ਲੱਭੀ ਜਾ ਰਿਹਾ ਮੈਂ ਵੇਖ ਮੰਗ ਕੇ ਆਇਆ ਉਹ ਕਹਿੰਦਾ ਯਾਰ ਗਿਆ ਤੇ ਮੈਂ ਵੀ ਮੰਗਣੀ ਸਾਂ ਉਹ ਕਹਿੰਦਾ ਯਾਰ ਆ ਗਿਆ ਮੈਂ ਮੰਗਣੀ ਸਾਂ ਪਰ ਮੈਨੂੰ ਅੱਗਿਓਂ ਐਸਾ ਸਖੀ ਮਿਲ ਪਿਆ ਉਹ ਇੱਕ ਵਾਰੀ ਮੰਗਿਆ ਤੇ ਆਪ ਦੇਣ ਲੱਗ ਪਿਆ ਜਰਾ ਤਾੜੀ ਲਾ ਬਾਬਾ ਜੀ ਦੇ ਨਾਲ ਕਹਿੰਦਾ ਕਿੱਥੇ ਚਲੇ ਗਿਆ ਮੰਗਣ ਕਹਿੰਦਾ ਤੈਨੂੰ ਵੀ ਲੈ ਕੇ ਜਾਵਾਂ ਮੈਂ ਤੇਰੇ ਕਰਮ ਜਗਾਵਾਂ ਉਹਨੂੰ ਬਾਹ ਫੜ ਕੇ ਕਹਿੰਦਾ ਆ ਜਾ ਆਪਣੇ ਮਨ ਦੇ ਵਿੱਚ ਧਾਰਨਾ ਵੀ ਅੱਜ ਤੋਂ ਬਾਅਦ ਤੂੰ ਮਲੰਗ ਬਣਨਾ ਆਉਂਦਾ ਕਿਦਾਂ ਮਲੰਗ ਬਣਨਾ ਹੀ ਆਉਂਦਾ ਮੌਲਾ ਵਾਲੀ ਸਰਕਾਰ ਦਾ ਆਉਂਦਾ ਇੱਕ ਵਾਰੀ ਮੰਗਿਆ ਜੀ ਅੱਲਾ ਦੀ ਸੌਣ ਲੱਗੇ ਅਤੇ ਹੁਣ ਲੋਕਾਂ ਨੂੰ ਆਪ ਦੇਣ ਲੱਗ ਪਿਆ ਜੀ ਐਸਾ ਮੰਗਤਾ ਹੋਵੇ ਅਲੀ ਉਸ ਨੂੰ ਆਖਦੇ ਹੈ ਯਾਰੋ ਸੱਤਰੀ ਉੱਠਾਂ ਦੀ ਜਿਹੜਾ ਕਤਾਰ ਦੇਵੇ ਉਹ ਸੱਤਰ ਵਾਰ ਨੁਸ਼ੈਰੀ ਨੂੰ ਕਦੇ ਦਿੰਦਾ ਸੱਤਰ ਵਾਰ ਨੁਸ਼ੈਰੀ ਨੂੰ ਮਾਰ ਦੇਵੇ ਅੱਜ ਵੀ ਨੁਸ਼ੈਰ ਸ਼ਹਿਰ ਦੇ ਵਿੱਚ ਬਾਬਾ ਜੀ ਜਦੋਂ ਬੱਚਾ ਜੰਮਦਾ ਨਾ ਸਾਊਦੀ ਅਰਬ ਤੋਂ ਪਰੇ ਉਹ ਬੜੀ ਉੱਚੀ ਪਹਾੜੀ ਆ ਉੱਥੋਂ ਥੱਲੇ ਸੁੱਟਦੇ ਨੇ ਕਹਿੰਦੇ ਜੇ ਮੌਲਾ ਅਲੀ ਤਾਂ ਆਊਗਾ ਤਾਂ ਜਿੰਦਾ ਰਹੂਗਾ ਨਹੀਂ ਤੇ ਜਾਣਦੇ ਹੁੰਦਾ ਹੀ ਕੁਛ ਨਹੀਂ ਹੈ ਨਿਆਣੇ ਨੂੰ ਜਰਾ ਤਾੜੀ ਲਓ ਇੰਨਾ ਵਿਸ਼ਵਾਸ ਹੈ ਲੋਕਾਂ ਨੂੰ ਆਪਣੇ ਮੁਰਸ਼ਦ 'ਤੇ ਇਹ ਸੱਚੀਆਂ ਗੱਲਾਂ ਨਹੀਂ ਤਾਂ ਯੂਟਿਊਬ ਫੋਲੋ ਨੈੱਟ ਫੋਲੋ ਤੁਹਾਨੂੰ ਸੱਚਾਈ ਦੀ ਦੇਊ ਮੌਲਾ ਅਲੀ ਨੇ ਲੰਗਰ 100 ਕਿਲੋਮੀਟਰ ਦਾ ਬਣਾਇਆ ਜਿੱਦਾਂ ਵੇਰਕੇ ਤੋਂ ਲੱਗ ਕੇ ਪਠਾਨਕੋਟ ਦੀ ਕਰੇ ਸਾਊਦੀ ਅਰਬ ਦੇ ਵਿੱਚ ਥੋੜ੍ਹਾ ਗੌਰ ਕਰੋ ਥੋੜ੍ਹਾ ਗੱਲ 'ਤੇ ਹੁਣ ਕੀ ਕਹਿੰਦਾ ਆਪਣੇ ਯਾਰ ਨੂੰ ਉਹ ਆਉਂਦਾ ਫਿਰ ਮੈਂ ਕੀ ਕਰਾਂ ਹੁਣ ਆਪਣੇ ਯਾਰ ਨੂੰ ਸਮਝਾਉਂਦਾ ਕਹਿੰਦਾ ਗੱਲ ਸੁਣ ਉਹ ਜੇਤੂ ਬਣੇ ਜਿਹਨੇ ਜਿਹਨੇ ਸਰਕਾਰ ਦਾ ਮੌਲਾ ਅਲੀ ਦੇ ਮਲੰਗ ਨੇ ਹੱਥ ਖੜਾ ਕਰਕੇ ਦੱਸ ਦਿਓ ਯਾਰ ਖੁਸ਼ ਹੋ ਕੇ ਕਵਾਲੀ ਸੁਣਿਆ ਕਰੋ ਸਰਕਾਰ ਦੇ ਨਾਂ ਦੀ ਅੱਲਾ ਦੀ ਸੌਣ ਲੱਗੇ ਆਪਣੇ ਦਿਲ ਦੇ ਜਿਹੜੇ ਕੈਪ ਹੁੰਦੇ ਆ ਨਾ ਬਾਬੇ ਬੁੱਲੇ ਸ਼ਾਹ ਨੇ ਕਿਹਾ 14 ਤਬਕ ਦਿਲੇ ਦੇ ਅੰਦਰ 14 ਰਸਤੇ ਆ ਤੁਹਾਡੇ ਇੱਕ ਤੋਂ ਖੁੱਲ੍ਹੇ ਹੁੰਦੇ ਬਾਕੀ ਸ਼ੈਤਾਨ ਨੇ ਬੰਦ ਕੀਤੇ ਆ ਵੀ ਪਤਾ ਨਹੀਂ ਆਹ ਬੰਦਾ ਬਕਵਾਸ ਨਹੀਂ ਕਰ ਰਿਹਾ ਮੈਂ ਬਕਵਾਸ ਨਹੀਂ ਕਰ ਰਿਹਾ ਜੇ ਬਕਵਾਸ ਵੀ ਹੋਈ ਤੇ ਪਤਾ ਕਿਹਦੇ ਨਾਂ ਦੀ ਇਹ ਸੱਚ ਹੋ ਜਾਣੀ ਹੈ ਜਿਹੜਾ ਤਾੜੀ ਲਾਓ ਬਾਬਾ ਜੀ ਦੇ ਨਾਂ ਦੀ ਸਰਕਾਰ ਕਹਿੰਦੇ ਨੇ ਉਹ ਜੇਤੂ ਬਣੇ ਤਾੜੀ ਲਾ ਕੇ ਜੇਤੂ ਬਣੇ ਅਲੀ ਦਾ ਮਲੰਗ ਛੇਤੀ ਛੇਤੀ ਬਣੇ ਅਲੀ ਦਾ ਮਲੰਗ
ਜੋਤ ਵਾਲੀ ਸਰਕਾਰ ਲਿਖਦੇ ਤੈਨੂੰ ਕੌਣ ਲਗਾਵੇ ਪਾਰ ਬਿਨਾਂ ਗੁਰੇ ਆਪਣੇ ਬਿਨਾਂ ਗੁਰੇ ਆਪਣੇ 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 ਮੁਰਸ਼ਿਦਾਂ ਨਾਲ ਲੈ ਕੇ ਜਰਾ ਹੱਥ ਉੱਪਰੋਂ ਕਰਕੇ ਤਾੜੀ ਲਾ ਕੇ ਕਹਿ ਦਿਓ ਵਾਹ ਮੁਹੰਮਦ ਮੁਸਤਫਾ ਕੋਲ ਲੋਕ ਕੁਝ ਆਉਂਦੇ ਨੇ ਕਹਿੰਦੇ ਨੇ ਸਰਕਾਰ ਥੋੜੇ ਦਿਨ ਰਹਿ ਗਏ ਨੇ ਜੰਗ ਵਿੱਚ ਕਿਤੇ ਮੌਲਾ ਅਲੀ ਨੂੰ ਬੁਲਾ ਲਓ ਹੁਣ ਸਰਕਾਰ ਨੂੰ ਸੱਦਾ ਦਿੱਤਾ ਜਾਂਦਾ ਸਰਕਾਰ ਆਉਂਦੇ ਆ ਤੇ ਮੁਹੰਮਦ ਮੁਸਤਫਾ ਕੀ ਫਰਮਾਉਂਦੇ ਆ ਕਹਿੰਦੇ ਨੇ ਕਰਬਲਾ ਦੇ ਲੋਕ ਕੁਝ ਮੇਰੇ ਕੋਲ ਆਉਂਦੇ ਨੇ ਕਰਬਲਾ ਦੇ ਲੋਕ ਕੁਝ ਮੇਰੇ ਕੋਲ ਆਉਂਦੇ ਨੇ ਕਰਬਲਾ ਦੇ ਲੋਕ ਕੁਝ ਮੇਰੇ ਕੋਲ ਜਾਂਦੇ ਨੇ ਕਰਬਲਾ ਦੇ ਲੋਕ ਕੁਝ ਮੇਰੇ ਕੋਲ ਆਉਂਦੇ ਨੇ ਹੱਥ ਜੋੜ ਜੋੜ ਕੇ ਉਹ ਤਰਲੇ ਵੀ ਪਾਉਂਦੇ ਨੇ ਹੱਥ ਜੋੜ ਜੋੜ ਕੇ ਉਹ ਤਰਲੇ ਵੀ ਪਾਉਂਦੇ ਨੇ ਉਹ ਮਾਣ ਭਰਾਵਾਂ ਨੂੰ ਭਰਾਵਾਂ ਤੇ ਦਿੰਦਾ ਹੈ ਮਾਣ ਭਰਾਵਾਂ ਨੂੰ ਭਰਾਵਾਂ ਤੇ ਦਿੰਦਾ ਹੈ ਜੇ ਤੂੰ ਆਵੇਂ ਛੇਤੀ ਛੇਤੀ ਤੂੰ ਆਵੇ ਮੁਕਦੀ ਆ ਜੰਗ ਛੇਤੀ ਛੇਤੀ ਜੇ ਤੂੰ ਬਣੇ ਅਲੀ ਦਾ ਮਲੰਗ ਛੇਤੀ ਛੇਤੀ ਜੇ ਤੂੰ ਬਣੇ ਅਲੀ ਦਾ ਮਲੰਗ ਛੇਤੀ ਛੇਤੀ ਤਾੜੀ ਰੱਖ ਜਰਾ ਕਾਲੇ ਹੁਣ ਜਿਹੜਾ ਮੌਲਾ ਦਾ ਮਲੰਗਾ ਸਾਈਂ ਦੀ ਸੁਣਨ ਵਾਲੀ ਗੱਲ ਉਹ ਮਨ ਵਿੱਚ ਕੀ ਧਾਰਦਾ ਤਬਲਾ ਉਹ ਮਨ ਵਿੱਚ ਧਾਰਦਾ ਅੱਜ ਮੈਂ ਖੀਰ ਨਹੀਂ ਖਾਣੀ ਅੱਜ ਮੈਂ ਜਿਹੜਾ ਮੌਲਾ ਅਲੀ ਨੇ ਹੁਕਮ ਲਾਇਆ ਤੌਬਾ ਤੌਬਾ ਇਹਨੂੰ ਝੂਠਿਆਂ ਕਰਦਾ ਮਨ ਵਿੱਚ ਤਾਰ ਲੈਂਦਾ ਮੁਨਕਰ ਹੋ ਜਾਂਦਾ ਥੋੜ੍ਹਾ ਗੌਰ ਕਰੋ ਇੱਕ ਬੰਦੇ ਨੇ ਸਵਾਲ ਕੀਤਾ ਸਾਈਂ ਜੀ ਹਾਂ ਥੋੜ੍ਹਾ ਥੋੜ੍ਹਾ ਜਿਹਾ ਤਬਲਾ ਥੋੜ੍ਹਾ ਹੋਰ ਘੱਟ ਜਾਂਦਾ ਇੱਕ ਬੰਦਾ ਸਾਨੂੰ ਆਉਂਦਾ ਭਾਅ ਜੀ ਬੇਗੁਰੇ ਦਾ ਮਤਲਬ ਕੀ ਹੁੰਦਾ ਮੈਂ ਕਿਹਾ ਭਰਾਵਾ ਕਿਹੜੇ ਕੰਮਾਂ 'ਚ ਪਿਆ ਆਪਣੇ ਮੁਰਸ਼ਦ ਨੂੰ ਪੁੱਛ ਉਹ ਬਾਬਾ ਜੀ ਸਤਾਉਣੋਂ ਹੀ ਨਾ ਹਟੇ ਮੈਂ ਕਿਹਾ ਕਿਹਦਾ ਚੇਲਾ ਕਹਿੰਦਾ ਫਲਾਣੇ ਦਾ ਚੇਲਾ ਮੈਂ ਕਿਹਾ ਫਿਰ ਤੂੰ ਹੀ ਬੇਗੁਰਾ ਏ ਉਹ ਬੜਾ ਹੈਰਾਨ ਪਰੇਸ਼ਾਨ ਹੋਇਆ ਯਾਰ ਤੈਨੂੰ ਮਤਲਬ ਸਮਝਿਆ ਸੀ ਰਾਜ ਪੁੱਛਿਆ ਸੀ ਰਾਜ ਨਾਲ ਤੂੰ ਗੱਲ ਪੈ ਗਿਆ ਉਹ ਮੈਂ ਕਿਹਾ ਯਾਰ ਬੇਗੁਰੇ ਦਾ ਮਤਲਬ ਕੀ ਹੁੰਦਾ ਜਿਹੜਾ ਗੁਰੂ ਵਾਲਾ ਹੋ ਕੇ ਵੀ ਬੇਗੁਰੀਆਂ ਗੱਲਾਂ ਕਰਦਾ ਅਤੇ ਜਿਹਨੇ ਹਾਲੇ ਗੁਰਧਾਰਨਾ ਨਹੀਂ ਕੀਤੀ ਉਹਦੇ 'ਤੇ ਕੀ ਬੈਨ ਲਾ ਦਿਆਂਗੇ ਜਿਹੜਾ ਤੇਰੇ ਮਸਲੇ ਨੂੰ ਨਹੀਂ ਸਮਝਦਾ ਜਿਹਨੂੰ ਪਤਾ ਹੀ ਨਹੀਂ ਇਸ ਗੱਲ ਦਾ ਉਹਨੂੰ ਕੀ ਕਹਾਂਗੇ ਆਪਾਂ ਹੁਣ ਸਾਰੇ ਗੁਰੂ ਪੀਰ ਵਾਲੇ ਬੈਠੇ ਆ ਆਪਾਂ ਗੁਰੂ ਪੀਰ ਵਾਲੇ ਹੋ ਕੇ ਵੀ ਬੇਗੁਰੀਆਂ ਗੱਲਾਂ ਕਰਾਂਗੇ ਅਤੇ ਬੇਗੁਰੇ ਦੇ ਆਪਾਂ ਹੀ ਆ ਅਤੇ ਜਿੰਨੇ ਹਾਲੇ ਗੁਰਧਾਰਨਾ ਨੇ ਕੀਤੀ ਜਿਹਨੂੰ ਇਸ ਸਿਲਸਿਲੇ ਸ਼ਰੀਫ ਦਾ ਪਤਾ ਹੀ ਨਹੀਂ ਆ ਭਾਅ ਜੀ ਉਹਨੂੰ ਕੀ ਕਹਿ ਲਾਂਗੇ ਆਪਾਂ ਉਹਦੇ ਤੋਂ ਗੱਲ ਦੇ ਪਰੇ ਆ ਹੁਣ ਸਰਕਾਰ ਉਹ ਬੰਦਾ ਕਹਿੰਦਾ ਮੈਂ ਨਹੀਂ ਖੀਰ ਖਾਣੀ ਅਤੇ ਛੁੱਟੀ ਲੈ ਕੇ ਤੇ ਘਰ ਚਲੇ ਗਿਆ ਘਰ ਜਾ ਕੇ ਘਰ ਵਾਲੀ ਨੂੰ ਆਉਂਦਾ ਵੀ ਬੜੀ ਭੁੱਖ ਲੱਗੀ ਅੱਜ ਵੇ ਕਿੰਨਾ ਟਾਈਮ ਹੋ ਗਿਆ 3-4 ਵਜੇ ਮੈਂ ਤਾਂ 2 ਵਜੇ ਛੁੱਟੀ ਕਰਕੇ ਆ ਜਾਂਦਾ ਉਹ ਕਹਿੰਦੀ ਜੀ ਬੈਠੋ ਹੱਥ ਮੂੰਹ ਧੋਵੋ ਮੈਂ ਰੋਟੀ ਲਿਆਵਾਂ ਜਦੋਂ ਐਡੀਆਂ ਐਡੀਆਂ ਕੌਲੀਆਂ 'ਚ ਖੀਰ ਆਈ ਨਾ ਤਾਂ ਉੱਠ ਖਲੋਤਾ ਕਹਿੰਦਾ ਆਹ ਕੀ ਬਣਾਇਆ ਕਹਿੰਦੀ ਜੀ ਅੱਜ ਬੱਚੇ ਬੜਾ ਜਿੱਦ ਕਰਨ ਡਿਆ ਸੀ ਖੀਰ ਬਣਾਉਣੀ ਪਈ ਉਹ ਗੱਲ ਨਹੀਂ ਦੱਸਦਾ ਵੀ ਕੀ ਗੱਲ ਆ ਕਹਿੰਦਾ ਨਹੀਂ ਮੇਰਾ ਰੂਹ ਨਹੀਂ ਕਰਦਾ ਮੈਂ ਵਾਪਸ ਚੱਲਾਂ ਬਾਜ਼ਾਰ ਵਿੱਚ ਜਾਂਦਾ ਚੌਂਕ ਵਿੱਚ ਇੱਕ ਯਾਰ ਖਲੋਤਾ ਹੁੰਦਾ ਕਹਿੰਦਾ ਕੀ ਗੱਲ ਬੜਾ ਢਿੱਲਾ ਜਿਹਾ ਮੂੰਹ ਕੀਤਾ ਜਾਂਦਾ ਯਾਰ ਭੁੱਖ ਬੜੀ ਲੱਗੀ ਜਾਂਦਾ ਮੇਰੇ ਘਰ ਚੱਲ ਮੈਂ ਤੈਨੂੰ ਰੋਟੀ ਖਵਾਉਣਾ ਮੂੰਹ ਹੱਥ ਧੋ ਕੇ ਦੋਵੇਂ ਬਹਿਣ ਲੱਗੇ ਹੁਣ ਉਹਦਾ ਯਾਰ ਆਪਣੇ ਘਰ ਵਾਲੀ ਨੂੰ ਆਉਂਦਾ ਭਾਗਵਾਨ ਨੇ ਲਾਇਆ ਕੀ ਬਣਾਇਆ
ਉਹ ਵੀ ਬਾਬਾ ਜੀ ਖੀਰ ਚੁੱਕੀ ਆਉਂਦੀ ਹੈਰਾਨ ਪਰੇਸ਼ਾਨ ਹੋ ਗਿਆ ਸਵੇਰ ਤੋਂ ਲੈ ਕੇ ਸ਼ਾਮਾਂ ਦੇ ਜਦੋਂ 7-8 ਵਜਣ ਲੱਗੇ ਨੇ ਪਿੰਡੋਂ ਬਾਹਰ ਚਲੇ ਗਿਆ ਪਿੰਡੋਂ ਬਾਹਰ ਗਿਆ ਇੱਕ ਫਕੀਰ ਦਾ ਡੇਰਾ ਸੀ ਡੇਰੇ ਦੇ ਵਿੱਚ ਚਲੇ ਗਿਆ ਕਹਿੰਦਾ ਬਾਬਾ ਉਹ ਭਾਵੇਂ ਇੱਕ ਫੁਲਕਾ ਖਵਾ ਦੇ ਨਹੀਂ ਤੇ ਅੱਜ ਮਰ ਜਾਣਾ ਹੀ ਮੈਂ ਉਹ ਬਾਬਾ ਕਹਿੰਦਾ ਭੈਣਿਆ ਅਲੀ ਅਲੀ ਕਰ ਕਿਹੜੀ ਗੱਲੋਂ ਮਰਨਾ ਹੀ 2 ਮਿੰਟ ਬਹਿ ਮੈਂ ਰੋਟੀ ਲੈ ਕੇ ਆਉਂਦਾ ਜਦੋਂ ਬਾਬਾ ਅੰਦਰੋਂ ਪਰਾਤ ਚੁੱਕੀ ਆਵੇ ਨਾ ਖੀਰ ਵਾਲੀ ਅਤੇ ਗਾੜੀ ਰੱਖਤੀ ਉੱਠ ਕੇ ਖਲੋ ਗਿਆ ਕਹਿੰਦਾ ਬਾਬਾ ਜੀ ਮੈਂ ਨਹੀਂ ਖਾਣੀ ਕਹਿੰਦਾ ਤੂੰ ਖੀਰ ਕਿਉਂ ਨਹੀਂ ਖਾਂਦਾ ਕਹਿੰਦਾ ਬਾਬਾ ਜੀ ਅੱਜ ਮੈਂ ਸਰਕਾਰ ਨੂੰ ਪੁੱਛਿਆ ਸੀ ਵੀ ਤੁਸੀਂ ਮੈਂ ਕੀ ਖਾਣਾ ਉਹਨਾਂ ਨੇ ਕਿਹਾ ਖੀਰ ਖਾਣੀ ਮੇਰੇ ਦਿਲ ਨੇ ਕਿਹਾ ਯਾਰ ਅੱਜ ਨਾ ਖਾਊਂਗਾ ਤਾਂ ਬਾਬਾ ਤਾਂ ਝੂਠਾ ਹੋਊਗਾ ਨਾ ਹੁਣ ਉਹ ਮੌਲਾ ਵਾਲੀ ਦਾ ਮਲੰਗ ਸੀ ਉਹਨੇ ਮਖਤਹਿਰ ਕੱਢ ਲਈ ਕਹਿੰਦਾ ਅੱਛਾ ਤੂੰ ਸਾਡੇ ਗੁਰੂ ਨੂੰ ਝੂਠੀਆਂ ਪਾਉਣਾ ਤੇਰੀ ਕਹਿੰਦਾ ਤੈਨੂੰ ਖਵਾ ਕੇ ਘੱਲਣੀ ਖੀਰ ਅੱਜ ਹੁਣ ਮਲੰਗ ਕੀ ਕਹਿੰਦਾ ਉਹ ਬੇਈਮਾਨਾ ਕਿਉਂ ਤੇਰੀ ਮੇਰੇ ਹੱਥੋਂ ਆਈ ਬੇਈਮਾਨਾ ਕਿਉਂ ਤੇਰੀ ਮੇਰੇ ਹੱਥੋਂ ਆਈ ਪਤਾ ਮੈਨੂੰ ਅੱਜ ਸਾਰੇ ਮਤੀ ਵਿੱਚ ਖੀਰ ਬਣਾਈ ਪਤਾ ਨਹੀਂ ਪਾਂਡਾ 1000 ਘਰ ਰੋਜ਼ ਮੰਗਣ ਜਾਂਦਾ 1000 ਘਰ ਰੋਜ਼ ਮੰਗਣ ਜਾਂਦਾ ਰੋਟੀ ਲੈ ਕੇ ਆਉਂਦਾ ਉਹ ਪਰ ਪਤਾ ਨਹੀਂ ਅੱਜ ਸਾਰੇ ਮਦੀਨੇ 'ਚ ਖੀਰ ਹੀ ਬਣੀ ਉਹ ਭਰਾਵਾ ਤੇ ਤੂੰ ਮੌਲਾ ਵਾਲੀ ਦੇ ਹੁਕਮ ਨੂੰ ਝੂਠਿਆ ਕਰਨ ਡਿਆ ਹੁਣ ਉਹ ਕਹਿੰਦਾ ਬੇਈਮਾਨਾ ਕਿਉਂ ਤੇਰੀ ਮੇਰੇ ਇੱਥੋਂ ਆਈ ਹੈ ਉਹ ਪਤਾ ਨਹੀਂ ਉਹ ਅੱਜ ਸਾਰੇ ਮਦੀਨੇ 'ਚ ਖੀਰ ਬਣਾਈ ਹੈ ਹੁਣ ਕੀ ਮਖਤਹਿਰ ਫੜ ਦਿੰਦਾ ਉਹਨੂੰ ਕਹਿੰਦਾ ਕਾਕਾ ਜਾ ਹੁਣ ਖੀਰ ਖਾਏਗਾ ਜਾਂ ਮਖਤਹਿਰ ਖਾਏਗਾ ਹੁਣ ਕੀ ਕਹਿੰਦਾ ਜੇ ਨਾ ਖਾਵੇ ਉਹ ਪੰਨਦਾ ਕਾਟਾ ਛੇਤੀ ਛੇਤੀ ਚੁੱਕੀ ਤੇ ਫਕੀਰ ਨੂੰ ਵੇਖਿਆ ਬੜੇ ਗੁੱਸੇ ਵੇਖਿਆ ਕਹਿੰਦਾ ਬਾਬਾ ਪਛਾਣ ਜਾ ਮੈਂ ਸਾਰੀ ਪਰਾਤ ਖਾ ਜੂਗਾ ਮੇਰੇ ਮਖਤਹਿਰਾਂ ਨਾ ਮਾਰੂ ਖਾ ਕੇ ਖੀਰ ਘਰ ਚਲੇ ਗਿਆ ਜਾ ਕੇ ਮੌਲਾ ਵਾਲੀ ਦੇ ਚਰਨਾਂ ਵਿੱਚ ਸਿਰ ਰੱਖਦਾ ਕਹਿੰਦਾ ਸਰਕਾਰ ਮੈਨੂੰ ਮਾਫ਼ੀ ਦੇ ਦਿਓ ਸਰਕਾਰ ਕਹਿੰਦੇ ਕੋਈ ਗੱਲ ਨਹੀਂ ਯਾਰ ਜਾ ਤੈਨੂੰ ਮਾਫ਼ੀ ਮਾਫ਼ੀ ਹਾਂ ਜੇ ਤੂੰ ਬਣੇ ਹੋਰ ਕੋਈ ਫਰਮਾਇਸ਼ ਹਾਂਜੀ ਹਾਂਜੀ ਦੱਸੋ ਸ਼ਾਮਦਾਰ ਬੇੜਾ ਪਾਰ ਦਰਬਾਰੀ ਬਣਾ ਤੁਸੀਂ ਪੁੱਛਣੀ ਸੀ ਮੇਰੀ ਸਰਕਾਰ ਸ਼ਾਮਦਾਰ ਬਿਨਾਂ ਸਾਧੂ ਕੋਲੋਂ ਕਰਕੇ ਤਾੜੀ ਲਾ ਕੇ ਤੇਰੇ ਡਾਂਡ ਲਾ ਕੀ ਕਹਿਣਾ ਤਾੜੀ ਲਾ ਕੇ ਸਲਾਮ ਕਰੀਏ ਸਲਾਮ ਕਰੀਏ ਸਲਾਮ ਕਰੀਏ ਸਲਾਮ ਕਰੀਏ ਸਲਾਮ ਕਰੀਏ
Shabbat shalom.
ਮਿਹਰਬਾਨੀ ਆ ਦੱਸੋ ਦੱਸੋ ਹੁਕਮ ਕਰੋ ਸ਼ਾਨੀ ਮਰ ਸ਼ੁਰੂ ਹੋ ਜਾਂਦੀ ਉਸ ਵੇਲੇ ਰੱਬ ਦੀ ਰਹਿਮਤ ਦੀ ਬਰਸਾਤ ਸ਼ੁਰੂ ਹੋ ਜਾਂਦੀ ਮੇਰਾ ਕਲਾਮ ਸਿੰਘ ਬਤ ਹੁੰਦਾ ਹੈ ਪਰਮੇਸ਼ਰ ਨੇ ਇੱਕ ਦੋ ਬੜੀ ਔਖੀ ਮਿਲੀ ਹੈ ਫਕੀਰੀ ਰੋਜ਼ ਦੀ ਸ਼ਾਮ ਨਾ ਛੇੜੀਏ ਫਕੀਰ ਦੀ ਗੋਦੜੀ ਨੂੰ ਭਾਵੇਂ ਗੋਦੜੀ ਲੈ ਵੀ ਰੱਖ ਸਾਂਭ ਕੇ ਤੂੰ ਆਪਣੀ ਵਜ਼ੀਰੀ ਸਜਣਾ ਵਜ਼ੀਰੀ ਸਜਣਾ ਸ਼ਾਹ ਜੀ ਦੀ ਮਾਤਾ ਦੀ ਕਾਦੀ ਦਾ
ਵੇਲੇ ਮੇਰੇ ਮੁਰਸ਼ਦ ਦੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ, ਉਸ ਵੇਲੇ ਰੱਬ ਦੀ ਰਹਿਮਤ ਦੀ ਬਰਸਾਤ ਸ਼ੁਰੂ ਹੋ ਸ਼ਾਨੇ ਮੁਰਸ਼ਦ ਕੁੜੀ ਨਾ ਜਿਹੜੀ ਭਰ ਗਈ ਨਾ ਕੁੜੀਆਂ ਵੀ ਭਰ ਗਈ।